12वीं ਦੇ ਐਗਜ਼ਾਮ ਖਤਮ ਹੋ ਚੁੱਕੇ ਨੇ, ਰਿਜ਼ਲਟ ਵੀ ਆ ਚੁੱਕਾ ਹੈ ਤੇ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੇ ਚੰਗੇ ਨੰਬਰਾਂ ਨਾਲ 12ਵੀਂ ਦੇ ਵਿੱਚ ਪਾਸ ਕੀਤੀ ਹੈ 12ਵੀਂ। ਸੋ ਜੇਕਰ ਤੁਸੀਂ ਵੀ 12ਵੀਂ ਚੰਗੇ ਨੰਬਰਾਂ ਨਾਲ ਪਾਸ ਕੀਤੀ ਹੈ, ਪੈਸਿਆਂ ਦਾ ਮਸਲਾ ਹੈ ਤੁਹਾਡੇ ਕੋਲ, ਪੈਸੇ ਨਹੀਂ ਹੈਗੇ ਬਾਹਰ ਜਾਣ ਲਈ, ਤੇ ਥੋੜੇ ਪੈਸਿਆਂ ਦੇ ਨਾਲ ਤੁਸੀਂ ਕੈਨੇਡਾ ਜਾ ਸਕਦੇ ਹੋ। ਅਸੀਂ ਮੁਹਿੰਮ ਚਲਾਈ ਹੈ ਕਿ ਗਰੀਬ ਬੱਚਿਆਂ ਨੂੰ ਭੇਜਿਆ ਜਾਵੇ, ਉਹਨਾਂ ਮਾਂ ਬਾਪ ਉਹਨਾਂ ਦੇ ਭੈਣ ਭਰਾਵਾਂ ਨੂੰ ਭੇਜਿਆ ਜਾਵੇ ਜਿਨ੍ਹਾਂ ਕੋਲ ਪੈਸੇ ਹੀ ਹੈ ਨਹੀਂ ਗੇ। ਅਸੀਂ ਮਹਿਜ $1500 ਦੇ ਵਿੱਚ ਤੁਹਾਡਾ ਬੱਚਾ ਕੈਨੇਡਾ ਭੇਜ ਰਹੇ ਹਾਂ। ਇਹ $1500 ਪੜ੍ਹਾਈ ਦੀ ਫੀਸ ਹੈ ਔਰ ਇਹ ਫੀਸ ਵੀਜ਼ੇ ਤੋਂ ਬਾਅਦ ਦੇਣੀ ਹੈ। ਅੱਜ ਮਸਲਾ ਹੈਗਾ ਸਭ ਤੋਂ ਵੱਡਾ, ਲੋਕਾਂ ਕੋਲ ਰੁਜ਼ਗਾਰ ਨਹੀਂ ਹੈਗਾ, ਲੋਕ ਪੈਸੇ ਕਮਾਉਣ ਵਾਸਤੇ ਬਾਹਰ ਜਾਣਾ ਚਾਹੁੰਦੇ ਨੇ। ਸਟੱਡੀ ਵੀਜ਼ਾ ਇੱਕ ਢੰਗ ਹੈ ਜਿਹਦੇ 'ਤੇ ਜਾ ਕੇ ਤੁਸੀਂ ਕੰਮ ਕਰ ਲੈਂਦੇ ਹੋ, ਜਿਹਦੇ 'ਤੇ ਦੁਕਾਨਦਾਰੀ ਚੱਲਦੀ ਹੈ, ਤੁਸੀਂ ਜਾ ਕੇ ਬਿਜ਼ਨਸ ਕਰ ਸਕਦੇ ਹੋ, ਤੁਸੀਂ ਜਾ ਕੇ ਪਾਰਟ ਟਾਈਮ ਜੋਬ ਕਰ ਸਕਦੇ ਹੋ, ਕੁਝ ਚਿਰਾਂ ਬਾਅਦ ਤੁਸੀਂ PR ਵੀ ਅਪਲਾਈ ਕਰ ਲੈਂਦੇ ਹੋ। ਅੱਜ ਪ੍ਰੋਬਲਮ ਉਹਦੇ ਵਾਸਤੇ ਜਿਹਦੇ ਕੋਲ ਪੈਸੇ ਹੈ ਨਹੀਂ। ਇਹ ਵੀਡੀਓ ਸਿਰਫ ਉਹਨਾਂ ਲੋਕਾਂ ਲਈ ਹੈ ਜਿਹੜੇ ਗਰੀਬ ਨੇ, ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਬਾਹਰ ਜਾਣ ਵਾਸਤੇ, ਉਹਨਾਂ ਨੂੰ ਮੇਰੀ ਗੱਲ ਸਮਝ ਲੱਗ ਜੂਗੀ। ਇੱਕੋ ਹੀ ਕੰਡੀਸ਼ਨ ਰੱਖੀ ਆ ਸੀ ਕਿ ਤੁਹਾਡੇ 6 ਬੈਂਡ ਆਇਲਸ ਦੇ ਵਿੱਚ ਹੋਣੇ ਚਾਹੀਦੇ ਆ। ਜੇ ਤੁਹਾਡੇ 6 ਬੈਂਡ ਆਇਲਸ ਦੇ ਵਿੱਚ ਹੈਗੇ ਆ, 6 ਬੈਂਡ ਈਚ ਹੈਗੇ ਆ, ਚਾਹੇ ਅਕੈਡਮਿਕ ਆ ਚਾਹੇ ਜਨਰਲ ਹੈ, ਅਤੇ ਮਹਿਜ 20-25 ਦਿਨਾਂ ਦੇ ਵਿੱਚ ਅੱਜ ਅੰਬੈਸੀ ਵੱਲੋਂ ਵੀਜ਼ਾ ਦਿੱਤਾ ਜਾ ਰਿਹਾ। ਸਾਰਿਆਂ ਨੂੰ ਪਤਾ ਕੈਨੇਡਾ ਜਾਣ ਵਾਸਤੇ ਅੱਜ ਕੀ ਰਿਕੁਆਇਰਮੈਂਟ ਹੈ ਕਿ ਤੁਹਾਡੇ ਕੋਲ GIC ਅਕਾਊਂਟ ਹੋਣਾ ਚਾਹੀਦਾ, ਤੁਹਾਡੇ ਕੋਲ ਮੈਡੀਕਲ ਕਲੀਅਰ ਹੋਣਾ ਚਾਹੀਦਾ, ਤੁਹਾਡਾ ਤੁਹਾਡੇ 6 ਬੈਂਡ ਆਇਲਸ ਦੇ ਵਿੱਚ ਹੋਣੇ ਚਾਹੀਦੇ ਹੈ। ਬਟ ਪੈਸੇ ਹੈ ਨਹੀਂ ਨਾ ਜਾਣ ਨੂੰ, ਮੇਲੇ 'ਤੇ ਤਾਂ ਹਰ ਕੋਈ ਜਾਣ ਨੂੰ ਫਿਰਦਾ, ਹੁਣ ਮੇਲੇ 'ਤੇ ਚੜ੍ਹਨ ਨੂੰ ਪੈਸੇ ਚਾਹੀਦੇ ਹੈ। ਅੱਜ ਮਸਲਾ ਪੈਸਿਆਂ ਦਾ ਵੈ, ਤੁਸੀਂ ਗਰੀਬ ਹੋ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਪੈਸੇ ਵੀ ਬਾਅਦ 'ਚੋਂ ਭਰਾਉਣੇ ਆ, ਔਰ $1500 ਆਉਂਦਾ ਹੀ ਕੁਛ ਨਹੀਂ ਯਾਰ ਇੰਨੇ ਪੈਸਿਆਂ 'ਚ, ਇਹ ਤਾਂ 1 ਲੱਖ ਰੁਪਏ ਤੋਂ ਵੀ ਥੱਲੇ ਬਣਦਾ। ਅੱਜ ਕੈਨੇਡਾ ਜਾਣ ਦੀ ਸੋਚਦੇ ਹੋ, 20 ਲੱਖ ਰੁਪਈਆ ਚਾਹੀਦਾ ਜੇਬ 'ਚ, ਫਿਰ ਇਹ ਕੰਮ ਸ਼ੁਰੂ ਹੋਣਾ। ਸੋ ਤੁਸੀਂ $1500 ਦੇ ਨਾਲ ਕੈਨੇਡਾ ਜਾ ਸਕਦੇ ਹੋ, 6 ਬੈਂਡ ਆਇਲਸ ਦੇ ਵਿੱਚ ਤੁਹਾਡੇ ਹੋਣੇ ਚਾਹੀਦੇ ਆ, ਜਾਣਾ ਚਾਹੁੰਦੇ ਹੋ। ਸਕਰੀਨ ਦੇ ਉੱਤੇ ਇੱਕ ਨੰਬਰ ਦਿੱਤਾ ਗਿਆ, ਇਸ ਨੰਬਰ 'ਤੇ ਕਾਲ ਕਰ ਲਓ, ਕਾਲ ਕਰਕੇ ਮੇਰੇ ਨਾਲ ਅਪੁਆਇੰਟਮੈਂਟ ਰੱਖ ਲਓ। ਮੈਨੂੰ ਤੁਸੀਂ ਸੋਮਵਾਰ ਜਲੰਧਰ ਆ ਕੇ ਮਿਲ ਸਕਦੇ ਹੋ, ਮੰਗਲਵਾਰ ਨੂੰ ਤੁਸੀਂ ਚੰਡੀਗੜ੍ਹ ਮਿਲ ਸਕਦੇ ਹੋ। ਜਿਹੜੇ ਵੀ ਵੀਰ ਭੈਣ ਭਰਾ ਪੈਸਿਆਂ ਦੁੱਖੋਂ ਰਹਿ ਰਹੇ ਸੀਗੇ, ਉਹਨਾਂ ਨੂੰ ਪੈਸਿਆਂ ਦੁੱਖੋਂ ਨਹੀਂ ਰਹਿਣ ਦੇਵਾਂਗੇ। ਕੋਈ ਵੀ ਮਸਲਾ ਤੁਹਾਨੂੰ ਨਹੀਂ ਸਮਝ ਲੱਗਦੀ ਵੀ ਕੋਈ ਵੀ ਚੀਜ਼, ਤੁਹਾਨੂੰ ਸਕਰੀਨ ਦੇ ਉੱਤੇ ਹੁਣੇ ਨੰਬਰ ਦਿੱਤਾ ਗਿਆ, ਤੁਸੀਂ ਇਸ ਨੰਬਰ 'ਤੇ ਕਾਲ ਕਰਨੀ ਹੈ। ਕਾਲ ਕਰਕੇ ਤੁਹਾਨੂੰ ਨਾਲ ਦੀ ਨਾਲ ਅਪੁਆਇੰਟਮੈਂਟ ਮਿਲ ਜਾਏਗੀ। ਤੁਸੀਂ ਸੋਮਵਾਰ ਨੂੰ ਜਲੰਧਰ ਆ ਕੇ ਮੈਨੂੰ ਮਿਲੋ, ਆਪਦੀ ਸਮੱਸਿਆ ਦੱਸੋ ਮੈਨੂੰ ਕੀ ਹੈ। ਦੇਖੋ ਜਿਹੜੇ ਬੰਦੇ ਦੇ ਕੋਲ ਪੈਸੇ ਹੋਣ ਤਾਂ ਕੋਈ ਵੀ ਭੇਜ ਦੇਊਗਾ, ਜਿਹਦੇ ਕੋਲ ਪੈਸੇ ਹੀ ਨਹੀਂ ਉਹ ਕਿੱਦਾਂ ਜਾਊਗਾ। ਅੱਜ ਸਾਡੇ ਬੱਚੇ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਦੇ ਆ, ਆਪਣੀ ਜ਼ਿੰਦਗੀ ਵੀ ਬਣਾਉਂਦੇ ਆ, ਆਪਣੇ ਭੈਣ ਭਰਾਵਾਂ ਨੂੰ ਵੀ ਵਧੀਆ ਰੋਟੀ ਖਵਾਉਂਦੇ ਆ, ਮਾਂ ਪਿਓ ਦਾ ਇਲਾਜ ਵੀ ਕਰਾਉਂਦੇ ਨੇ। ਸੋ ਤੁਹਾਡਾ ਵੀ ਕੋਈ ਮਸਲਾ ਹੈ ਕੈਨੇਡਾ ਜਾਣ ਵਾਸਤੇ, ਤੁਹਾਨੂੰ ਕੋਈ ਚੀਜ਼ ਸਮਝ ਨਹੀਂ ਲੱਗਦੀ, ਵੀ ਹੁਣੇ ਕਾਲ ਕਰਕੇ ਸਾਡੇ ਨਾਲ ਸੋਮਵਾਰ ਦੀ ਅਪੁਆਇੰਟਮੈਂਟ ਬਣਾਓ ਔਰ ਆਪਣਾ ਕੈਨੇਡਾ ਜਾਣ ਦਾ ਸੁਪਨਾ ਸਾਕਾਰ ਕਰੋ। 6 ਬੈਂਡ ਆਇਲਸ ਦੇ ਵਿੱਚ ਤੁਹਾਡੇ ਹੋਣੇ ਚਾਹੀਦੇ ਆ, ਜੇ ਤੁਹਾਡੇ 6 ਬੈਂਡ ਈਚ ਨਹੀਂ ਹੈਗੇ ਤਾਂ ਇਹ ਵੀਜ਼ਾ ਰਿਫਿਊਜ਼ ਹੋ ਜਾਣਾ, ਅਤੇ ਅਸੀਂ ਨਹੀਂ ਚਾਹੁੰਦੇ ਐਵੇਂ ਕਿਸੇ ਦੀ ਰਿਫਿਊਜ਼ਲ ਲਵਾਈਏ। ਜਿਨ੍ਹਾਂ ਦੇ 6 ਬੈਂਡ ਈਚ ਹੈ, ਅੱਜ ਸਕਸੈਸ ਰੇਟ ਮੋਰ ਦੈਨ 90% ਹੈ। ਜੇ 2-4-5 ਵਾਰੀ ਤੁਹਾਡਾ ਰਿਫਿਊਜ਼ ਵੀ ਹੋ ਗਿਆ ਤਾਂ ਵੀ ਕੋਈ ਨਾ ਕੋਈ ਹੱਲ ਨਿਕਲ ਜੂਗਾ। ਜੇ ਪੜ੍ਹਾਈ 'ਚ ਗੈਪ ਹੈਗਾ 2-4-5 ਸਾਲ ਦਾ ਤਾਂ ਵੀ ਕੋਈ ਮਸਲਾ ਨਹੀਂ ਹੈ। ਪੈਸਾ ਕੋਈ ਵੀ ਪਹਿਲਾਂ ਨਹੀਂ ਦੇਣਾ, ਪੈਸੇ ਉਦੋਂ ਦੇਣੇ ਜਦੋਂ ਵੀਜ਼ਾ ਲੱਗੂਗਾ। ਕੋਈ ਆਫਰ ਲੈਟਰ ਦੀ ਫੀਸ ਨਹੀਂ ਲੈ ਰਹੇ, ਕੋਈ ਏਜੰਸੀ ਦੀ ਫੀਸ ਨਹੀਂ ਲੈ ਰਹੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਸੈਸਿੰਗ ਫੀਸ ਨਹੀਂ ਦਿੱਤੀ ਜਾ ਰਹੀ। ਪੈਸੇ ਲਵਾਂਗੇ ਵੀਜ਼ਾ ਲਵਾਉਣ ਤੋਂ ਬਾਅਦ। ਕਾਲ ਕਰੋ ਔਰ ਆਪਦੀ ਅਪੁਆਇੰਟਮੈਂਟ ਮੇਰੇ ਨਾਲ ਫਿਕਸ ਕਰੋ। ਧੰਨਵਾਦ।